माता का वचन कौन जी वाहिगुरु जी के हुक्म अनुसार सतगुरु के चरणों में जाग रहे उन्हें भी आज मुक्षान वाहेगुरु साहब जी अरदास बेनती क्यों कारण सुनाग जी की फतेह श्री भगवती जी सहाय वार श्री भगवती जी की पाचा दसवें प्रथम भगवती स्मृका गुरु नानक वाहेगुरु वाहेगुरु नाम पितावे नाम पितावन का सदका सर्व सुख होवे जा जा गुरु खालसा जी साहब तह तह रचा रियायत देख देख फतेह नृत्य की पैर रहे पंथ की जीता श्री साहब जी सहाय खालसा जी के बोल वाले बोलो जी श्री सिखा लो सिखी जाए सेव प्रवार ने मिल करके परसों दे रोग तो पाचा जी और बख्शे एक रह के आप ने चल पस करके तन तो की बाणी आई तेने सभी जिन बताई ने श्री खड़पण साहब प्रणाम करे सन तेना ने संपूर्ण प्रभु को तो व्रत बादशाह जी और माता जी ने मिलकर पावन चंद्रना कुमारी ताको तुपा महाबिया का जानो युद्ध तुहारी रहो व्यक्षेत्र न जो जीवन बलगा सर्व जैसे अर जारी नवखंडन को राज तुम्हारा अंत चले गोहारी गोड़ने का हाथ पुण्य तेज ही गाए तंदम साहिब श्री गुरु ग्रंथ साहब जी पवित्र गोच रूप जी गुरु रूप प्यारी साहब संगत जी रसना पवित्र करिए वाहेगुरु जी का खालसा वाहेगुरु जी की फतेह। अज असी अपने बहुत ही सत्कारयोग माता जी दे अंतम अरदास दे विच इकट्ठे हुए हैं। साढ़े बहुत सारे साथी काउंसलर सोनू दत्ता जी अनेक सिंह जी रितेश शर्मा जी रिंका जी रमन बख्शी जी सीनियर डिप्टी मेयर साहब कुकू शर्मा जी नीतू शर्मा जी जोगिंदर पाल ढेंगरा जी और साढ़े सीवरेज बोर्ड के चीफ कुलदीप सिंह नागला जी और भी बहुत महान शिक्षित नरेंद्र सगू जी साढ़े शोभ पुंदर जी सरबजीत सिंह पुंदर जी हरदयाल सिंह पुंदर जी और साढ़े गुरद्वारा हरिहर साहब के प्रधान और मेरे वीर जगदीप सिंह वडाला साहिब ये सारिया शिक्षित सुखविंदर सिंह पन्नू साहब जी माँ के घर से किसी ने कहा कि मैं ज़्यादा नहीं बोलना गर्मी बहुत है कई हो चुके हैं कि मैं आज फुर्सत में हाँ और कल का हर कोना मैं छान रहा कि ये माँ बाप साढ़े साढ़े दुख दर्द गम कितने छुपा के रखते सर साढ़े बच्चे परिवार को एहसास ही नहीं होंगे ना किसी दुख पर सारे कुटुंब का सुख मंगना घर बैठे एक रचना करनी सारे कुटुंब की बच्चा घर नहीं आया परिवार का कोई जी घर नहीं आया एक माँ वाही है जरा एक और मैं ये भी कह से कोई चरित नहीं कि नरेंद्र सिंह तो
ਉਹਨਾਂ ਦੇ ਮਿੱਤਰ ਸ਼ਬਦ ਕੀਰਤਨ ਕਰਨ ਵਾਸਤੇ ਆ ਰਹੇ ਨੇ। ਨਿੱਜੇ ਤੌਰ 'ਤੇ ਸੇਵਕ ਗੌਰ ਨੂੰ ਬੁਲਾਇਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਸਤਿਗੁਰਾਂ ਨੇ ਨਿੱਜੀ ਅਸਰ ਖੜ੍ਹ ਜਾਓ ਤੱਕ ਦੋ ਸਾਰਾ ਬੈਠ ਫੇਰ ਕਰੋ ਹਾਂਜੀ ਇੱਕ ਮਿੰਟ ਨਾਸ਼ਤਾ ਕਰਦੇ ਹਾਂ।
Thank you.
साहिब का
ਨਾਨਕ ਸੁੱਤੀ ਸ਼ਾਂਤੀ ਭਲੇ ਪਰਮਾਰਥ ਵਾਸਤੇ ਗੁਰਮਤਿ ਰਹਿਤ ਮਰਜ਼ਾਦਾ ਅਨੁਸਾਰ ਜੋ ਸਤਿਗੁਰਾਂ ਦਾ ਹੁਕਮ ਹੈ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ ਕੇਸੋ ਗੋਪਾਲ ਪੰਡਿਤ ਸਦਿਓ ਹਰ ਹਰ ਕਥਾ ਪੜੀ ਪ੍ਰਾਣ ਦੇ ਮਨ ਵਰ ਅਨੁਸਾਰ ਮਾਤਾ ਗੁਰਬਚਨ ਕੌਰ ਜੀ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। 2 ਵਜੇ ਪੂਰੇ ਅਰਦਾਸ ਕਰਨ ਦਾ ਮੇਰਾ ਹੁਕਮ ਹੈ, ਤੁਹਾਨੂੰ ਲੇਟ ਵੀ ਨਹੀਂ ਕਰਨਾ, ਅਸੀਸ ਦਾ ਸ਼ਬਦ ਵੀ ਪੜ੍ਹਨਾ। ਮਾਂ ਇੱਕ ਬੜਾ ਪਵਿੱਤਰ ਸ਼ਬਦ ਹੈ। ਰਿਸ਼ਤੇ ਨੇ, ਮਾਮੀਆਂ ਨੇ, ਮਾਸੀਆਂ ਨੇ, ਚਾਚੀਆਂ ਨੇ, ਤਾਈਆਂ ਨੇ, ਭੂਆ ਨੇ, ਦਾਦੀਆਂ ਨੇ, ਨਾਨੀਆਂ ਨੇ, ਪਰ ਜੋ ਮਾਂ ਦਾ ਰਿਸ਼ਤਾ ਹੈ ਉਹ ਕੇਵਲ ਮਾਂ ਦਾ ਰਿਸ਼ਤਾ। ਮਾਂ ਦੇ ਨਾਂ ਪਿਆਰ ਦੁੱਧ, ਮਾਤਾ ਦੇ ਪਿਆਰ ਦੇ ਬਰਾਬਰ ਕੋਈ ਹੋ ਨਹੀਂ ਸਕਦਾ। ਮਾਂ ਦਾ ਜਦ ਜ਼ਿਕਰ ਆਉਂਦਾ ਹੈ ਤੇ ਕਿਸੇ ਕਵੀ ਨੇ ਬੜੀਆਂ ਸੋਹਣੀਆਂ 2 ਲਾਈਨਾਂ ਲਿਖੀਆਂ, ਮਾਂ ਗਈ ਛਾ ਗਈ ਸਿਰ ਚਲਿਓ ਬਾਗ। ਮਾਂ ਬਾਰੇ ਉਹ ਲਿਖਦਾ ਹੈ, ਇੱਕ ਵਾਰ ਫਿਰ ਸੁਣ ਕੇ ਆਉਂਦਾ, ਮਾਂ ਗਈ ਛਾ ਗਈ, ਕਿਉਂਕਿ ਜੋ ਦਿਲ ਵਿੱਚ ਮਾਂ ਦੇ ਪਿਆਰ ਹੈ ਉਹ ਹੋਰ ਕਿਸੇ ਦੇ ਹੋ ਨਹੀਂ ਸਕਦਾ, ਹੋ ਹੀ ਨਹੀਂ ਸਕਦਾ, ਕੁਦਰਤੀ ਨਿਯਮ ਹੈ। ਮਾਂ ਗਈ ਛਾ ਗਈ ਸਿਰ ਥੱਲਿਓ ਬਾਗ ਗਈ, ਫਿਰ ਉਹ ਲਿਖਦਾ ਕਿ ਦਿਲ ਗਿਆ ਜਾਣ ਗਈ ਜਦੋਂ ਮੇਰੀ ਮਾਂ। ਲਿਖਣ ਵਾਲੇ ਦੀ ਵੀ ਵਾਰੀ ਵਾਰੀ ਲਿਆਈਏ ਬੜੀਆਂ ਸੋਹਣੀਆਂ ਗੱਲਾਂ ਨੇ ਲਿਖੀਆਂ। ਦੀਨ ਦੁਨੀਆਂ ਦੇ ਮਾਲਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਰੀਬ ਨਵਾਜ, ਮੈਂ ਅਕਸਰ ਹੀ ਅਰਜ਼ੀ ਕਰਦਾ ਹੁੰਦਾ ਇਹ ਗੱਲ, ਜਦੋਂ ਮਾਤਾ ਪਿਤਾ ਦੇ ਜਾਣ ਦਾ ਸਮਾਂ ਆ ਗਿਆ, ਮਾਤਾ ਪਿਤਾ ਦੇ ਕੋਲ ਆ ਗਿਆ, ਮਾਤਾ ਦੇ ਕੋਲ ਵੀ ਆ ਗਏ, ਪਿਤਾ ਦੇ ਕੋਲ ਵੀ ਆ ਗਿਆ। ਜਦ ਪਿਤਾ ਜੀ ਦੇ ਜਾਣ ਦਾ ਸਮਾਂ ਆ ਗਿਆ ਤੇ ਪਿਤਾ ਜੀ ਕੋਲ ਆ ਗਿਆ, ਜਦ ਮਾਤਾ ਜੀ ਦੇ ਜਾਣ ਦਾ ਸਮਾਂ ਆ ਗਿਆ ਤੇ ਮਾਤਾ ਜੀ ਕੋਲ ਆ ਗਿਆ। ਬੇਬੇ ਨਾਨਕੀ ਨਾਲ ਬੜਾ ਪਿਆਰ ਸੀ, ਬੇਬੇ ਨਾਲ ਬਚਨ ਸੀ, ਬੇਬੇ ਜਦੋਂ ਯਾਦ ਕਰੇਗੀ ਉਦੋਂ ਆ ਜਾ ਕਰਾਂਗੇ। ਬੇਬੇ ਦਾ ਸਮਾਂ ਆਇਆ, ਬੇਬੇ ਕੋਲ ਵੀ ਆ ਗਿਆ। ਬੇਬੇ ਤੋਂ 3 ਦਿਨ ਬਾਅਦ ਭਾਈਆ ਜੈਰਾਮ ਜੀ ਚੜ੍ਹਾਈ ਕਰ ਗਏ। ਖੈਰ ਮਾਤਾ ਜੀ ਦਾ ਸਮਾਂ ਆਇਆ ਤੇ ਮਾਤਾ ਜੀ ਕੋਲ ਬੈਠੇ ਨੇ ਮੇਰੇ ਪਾਤਸ਼ਾਹ, ਦੀਨ ਦੁਨੀਆਂ ਦੇ ਮਾਲਕ, ਆਪ ਨਾਰਾਇਣ ਕਲਾ ਤਾਰ, ਜਗ ਮੈਂ ਪਰਵਰਿਓ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਤੁਧ ਜਗ ਚਾਨਣ ਹੋਆ, ਜੋ ਘਰ ਸੂਰਤ ਨਿਕਲਿਆ, ਤਾਰੇ ਛਪੇ,
ਆਪ ਪਰਮੇਸ਼ਰ ਗੁਰੂ ਨਾਨਕ ਸਾਹਿਬ ਮਾਤਾ ਜੀ ਕੋਲ ਬੈਠੇ ਤੇ ਮਾਤਾ ਜੀ ਨਾਲ ਬਚਨ ਕਰ ਰਹੇ ਨੇ। ਕਹਿੰਦੇ ਮਾਤਾ ਜੀ ਦੇਖੋ, ਜਿਹੜਾ ਆਮ ਬੰਦੇ ਦੀ ਗੱਲ ਹੁੰਦੀ ਹੈ ਉਹ ਇੱਕ ਅੱਧੇ ਬੰਦੇ ਵਾਸਤੇ ਹੁੰਦੀ ਹੈ, ਜਾਂ ਪਰਿਵਾਰ ਵਾਸਤੇ ਹੁੰਦੀ ਹੈ, ਜਾਂ ਕਿਸੇ ਇੱਕ ਜੀਵ ਵਾਸਤੇ, ਜਾਂ ਪਰਿਵਾਰ ਵਾਸਤੇ ਹੁੰਦੀ ਹੈ, ਜਾਂ 200 ਜੀਵਾਂ ਵਾਸਤੇ ਹੁੰਦੀ ਹੈ। ਪਰ ਜਿਹੜਾ ਮਹਾਂਪੁਰਖ ਦਾ ਵਚਨ ਹੈ ਉਹ ਸਾਰੇ ਸੰਸਾਰ ਵਾਸਤੇ ਹੀ ਹੁੰਦਾ ਹੈ। ਕਹਿ ਇੱਕ ਮੂਹਰੇ ਹੁੰਦੇ ਨੇ ਪਰ ਸਾਂਝੀ ਸਗਲ ਜਹਾਨ ਨੇ, ਕਹਿ ਇੱਕ ਮੂਹਰੇ ਨੇ ਉਪਦੇਸ਼ ਸਾਰੇ ਸੰਸਾਰ ਵਾਸਤੇ, ਤੁਹਾਡੇ ਵਾਸਤੇ। ਜਦੋਂ ਸੁਨਿਆਰੇ ਕੋਲ ਜਾਈਏ ਨਾ ਸੋਨਾ ਲੈਣ ਵਾਸਤੇ, ਜਾਂ ਗਹਿਣੇ ਵਿਆਹ ਸ਼ਾਦੀਆਂ ਨੂੰ ਰਿਸ਼ਤੀ ਬੰਦੇ ਆਪਾਂ ਜਾਣਾ ਹੀ ਪੈਂਦਾ, ਬੱਚੀ ਬੱਚੇ ਨਾਲ ਵਿਆਹ ਰੱਖਿਆ ਹੈ, ਗਹਿਣੇ ਲੈਣ ਵਾਸਤੇ ਸੁਨਿਆਰੇ ਕੋਲ ਜਾਈਏ ਤੇ ਬੜੇ ਡਿਜ਼ਾਈਨ ਦਿਖਾਉਂਦਾ ਹੈ, ਬੜੇ ਵੰਸ਼ ਵਾਲੇ ਕੇਸ਼ ਕੱਟ ਕੱਟ ਕੇ ਦਿਖਾਉਂਦਾ ਹੈ, ਆਹ ਵੀ ਡਿਜ਼ਾਈਨ ਦੇਖੋ, ਆਹ ਵੀ ਡੈਕੋਰੇਸ਼ਨ ਕਿੰਨੀ ਸੋਹਣੀ ਬਣੀ ਹੈ, ਕਿੱਦਾਂ ਸੋਹਣਾ ਡਿਜ਼ਾਈਨ ਬਣੀ ਹੈ। ਚਾਹੀਏ ਕਿ ਹੁਣ ਲੋੜ ਪੈ ਗਈ ਹੈ ਤੇ ਗਹਿਣੇ ਵਾਪਸ ਰੱਖ ਲੈ ਤੇ ਸਾਡੇ ਪੈਸੇ ਦੇ, ਤੇ ਫਿਰ ਕੌਮ ਦੀਆਂ ਬੜੀਆਂ ਬੜੀਆਂ ਮਹਾਨ ਹਸਤੀਆਂ ਤੇ ਪਹੁੰਚੀਆਂ ਨੇ, ਸਾਰਿਆਂ ਦੇ ਪਹੁੰਚਣ ਦਾ, ਸਾਰਿਆਂ ਦੇ ਬੈਠਣ ਦਾ, ਸਾਰਿਆਂ ਦੇ ਜੁੜਨ ਦਾ ਕੇਵਲ ਤੇ ਕੇਵਲ ਮਕਸਦ ਇੱਕੋ ਹੀ ਹੈ, ਉਹ ਹੈ ਸੰਪਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ ਤੇ ਹੋ ਸਕਦੇ ਸੀ ਸੜੀਆਂ, ਕਿਉਂ ਹੋਵੇ ਸਾਹਿਬ ਸੁਮੇਲ। ਆਪਾਂ ਸਾਰਿਆਂ ਨੇ ਸਾਹਿਬ ਦੇ ਚਰਨਾਂ ਵਿੱਚ ਅਸੀਸ ਦਾ ਸ਼ਬਦ ਪੜ੍ਹ ਕੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਉਦੋਂ ਬਾਅਦ ਮਨ ਸਾਹਿਬ ਆਪਾਂ ਸੁਣ ਕੇ ਅਰਦਾਸ ਦੇ ਹੋ ਸੱਜਣ ਅਸੀਸੜੀਆਂ, ਦੇ ਹੋ ਸੱਜਣ ਅਸੀਸੜੀਆਂ, ਜਿਉਂ ਹੋਵੇ ਸਲਹੇ ਸੰਤ ਸਿਮਰਕਾ ਗੁਰੂ ਨਾਨਕ
ਨਹੀਂ ਤੇ ਆਏ ਸਰੰਗਤ ਗੁਰ ਤੇ ਅਮਰਦਾਸ ਰਾਮਦਾਸ ਸੁਹਾਏ ਅਰਜਨ ਹਰਗੋਬਿੰਦ ਜਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਜਿਸ ਡਿਠਾ ਸਭ ਗਾਏ ਤੇ ਬਹਾਦਰ ਸੁਰੀਆ ਕਰ ਨਾਮ ਤੇ ਆਵੇ ਧਾਏ ਸਭ ਥਾਈ ਵਿਸਾਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੁਰੀਆ ਤਾਂ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਆਤਮ ਸਰੂਪ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੇ ਦਾਤਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਪੰਜਾ ਪਿਆਰੇ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸੀ ਦਿੱਤਾ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੇ ਸਰਕਾਰ ਹੇਤ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਰਿਆ ਸਿੱਖੀ ਕੇਸਾ ਸਵਸੋਂ ਸੰਭਾਈ ਤਿੰਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਪਤੰਗੀਆਂ ਸਤਿਗਵਾਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾ ਪਿਤਾਵੇ ਨਾ ਪਿਤਾਵਣ ਕਾ ਸਦਕਾ ਸਰਬ ਸੁਖ ਹੋਵੇ ਜਾ ਜਾ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰਚਾ ਰਿਆਇਤ ਦੇਖ ਦੇਖ ਫਤਿਹ ਨਿਰਭੀ ਪੈਰ ਰਹੇ ਪੰਥ ਕੀ ਜੀਤਾ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸ੍ਰੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਚ ਦਾਨ ਵਿਵੇਕ ਦਾਨ ਸੌ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਾਹਿਬ ਜੀ ਕੇ ਦਰਸ਼ਨ ਸੁਨਾ ਗੁਰਸਿੱਖਾਂ ਦਾ ਮਰਨੀ ਵਾ ਮਾਤੀ ਮਤ ਪਤਦਾ ਰੱਖਾ ਬਕਲ ਪ੍ਰਕਵਾਇ ਗੁਰੂ ਇਹ ਕਬ ਪੰਜਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪਿਆਰੇ ਪੰਥ ਨੂੰ ਵਿਛੋੜਿਆ ਗਿਆ ਹੈ ਜੀ ਤਿੰਨਾਂ ਦੇ ਖੁੱਲੇ ਦਰਸ਼ਨਦਾਰ ਤੇ ਸੇਵਾ ਸੁਭਾਅ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਾ ਜੀ ਹੇ ਨਿਵਾਣਿਆਂ ਦੇ ਮਾਨ ਸਤਿਗੁਰੂ ਨਿਤਾਣਿਆਂ ਦੇ ਦਾਨ ਸਤਿਗੁਰੂ ਨੇ ਓਟਿਆਂ ਦੀ ਓਟ ਨੇ ਆਸਰਿਆਂ ਦੇ ਆਸਰੇ ਕਰਨ ਕਾਰਨ ਪਤਿਤ ਪਾਵਨ ਧਨ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦਰੀ ਕੀਤੀ ਜਾਂਦੀ ਹੈ ਪਾਤਸ਼ਾਹ ਜੀ ਆਪ ਜੀ ਦੇ ਮਹਾਨ ਵਾਕਾਂ ਨਾਲ ਜਿਹਾ ਜਿਹੀ ਲਿਖਿਆ ਕੰਬਾਏ ਘਲੇ ਆਵੇ ਨਾਨਕਾ ਸਦੇ ਉੱਠੇ ਜਾਏ ਰਾਣਾ ਰੌਣਾ ਕੋ ਰਹਾ ਰੰਗ ਨਾ ਤੁੰਗ ਫਕੀਰਾ ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ ਦੇ ਮਹਾਨ ਭਾਗ ਅਨੁਸਾਰ ਦਾਤਾ ਦੇ ਪੀਤਮਾਨ ਮਾਤਾ ਗੁਰਬਚਨ ਕੌਰ ਜੀ ਜਿਨੀ ਆਪ ਜੀ ਨੇ ਸਵਾਸਾ ਰੂਪੀ ਪੂੰਜੀ ਬਖਸ਼ਿਸ਼ ਕੀਤੀ ਸੀ ਪਾਤਸ਼ਾਹ ਜੀ ਸਵਾਸਾ ਰੂਪੀ ਪੂੰਜੀ ਨੂੰ ਭੋਗਤ ਹੋਏ ਕੁਝ ਰੋਜ਼ ਪਹਿਲਾਂ ਤੋਂ ਲੋਕ ਤੋਂ ਬਲੋਕਮਨ ਕਰ ਗਏ ਨੇ ਕਾਰਜ ਲਾਉਣਾ ਕਰ ਗਏ ਨੇ ਪਾਤਸ਼ਾਹ ਜੀ ਇਹਨਾਂ ਦੀ ਰੂਹ ਦੀ ਕਲਿਆਣਤਾ ਵਾਸਤੇ ਇਸ ਨੂੰ ਸੇਵਕ ਪਰਿਵਾਰ ਨੇ ਮਿਲ ਕਰਕੇ ਪਰਸੋਂ ਦੇ ਰੋਗ ਤੋਂ ਪਾਤਸ਼ਾਹ ਜੀ ਉਹ ਬਖਸ਼ੇ ਗ੍ਰਹਿ ਲਿਖੇ ਆਪ ਜੀ ਨੇ ਚਰਨ ਪਰਸ਼ ਕਰਕੇ ਤਿੰਨ ਧੁਰਤੀ ਬਾਣੀ ਆਈ ਤਿੰਨ ਸਗੀ ਤਿੰਨ ਬਟਾਈ ਦੇ ਸ੍ਰੀ ਖੜਪੜ ਸਾਹਿਬ ਪ੍ਰਣਾਮ ਕਰਵਾਏ ਸਨ ਇਹਨਾਂ ਦੇ ਸੰਪੂਰਨ ਭੋਗ ਤੋਂ ਉਪਰੰਤ ਪਾਤਸ਼ਾਹ ਜੀ ਉਹ ਮਾਤਾ ਜੀ ਦੇ ਨਿਮਿਤ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਣਾਉਣੀ ਮੇਰਾ ਸਾਹਿਬ ਵਿਖੇ ਪਾਤਸ਼ਾਹ ਜੀ ਵਿਰਾਗਨੀ ਗੁਰਬਾਣੀ ਦੇ ਵਿਸ਼ੇ ਪੜੀਆਂ ਮਨਸਾ ਜੀ ਨੂੰ ਯਾਦ ਕਰਦਿਆਂ ਕਰੋ ਅਨੇਕਾਂ ਕਾਰਨੀਆਂ ਭਲਾ ਚੁੱਕਾ ਹੋ ਗਈਆਂ ਨੇ ਅਣਜਾਣ ਦੇ ਬੱਚੇ ਸਮਝ ਕਰਕੇ ਵਾਸ ਕਰਨਾ ਅਗਾਂ ਤੋਂ ਸੁਤੇ ਸਤ ਗੁਰਬਾਣੀ ਪੜਨ ਉਚਾਰਨ ਦੀ ਸਮਤ ਬਖਸ਼ਿਸ਼ ਕਰਨੀ ਸੇਵਾ ਸੰਧਾਰਨ ਕਰਨ ਦੀ ਸਮਤ ਬਖਸ਼ਿਸ਼ ਕਰਨੀ ਪੜੀ ਸੁਣੀ ਗੁਰਬਾਣੀ ਦਾ ਭਾਵ ਪਾਤਸ਼ਾਹ ਜੀ ਵਿਛੜ ਚੁੱਕੀ ਜੀਵਾਤਮਾ ਨੂੰ ਸਦੀਪ ਕਾਲੀ ਆਪਣੇ ਚਰਨਾਂ ਚ ਬਖਸ਼ਿਸ਼ ਕਰਨਾ
ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨਾ ਪਿੱਛੇ ਪਰਿਵਾਰ ਦੇ ਸਾਕ ਸੰਬੰਧੀਆਂ ਨੂੰ ਪਹਾੜਾਂ ਮੰਨਣ ਦੀ ਸਮਰੱਥਾ ਤਾਕਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ ਰੱਖਣਾ ਪਾਤਸ਼ਾਹ ਜੀਓ ਸੇਵਕ ਪ੍ਰਾਰਭ ਲੋ ਬੇਅੰਤਾ ਦੇ ਗੱਪੇ ਦਰਸ਼ਨੀ ਬੈਠਾਵਾ ਪਾੜਦੀਆਂ ਬੈਠਾਵਾ ਕੀਰਤਨ ਬੈਠਾਵਾ ਹਰਨ ਪਾਤਸ਼ਾਹ ਜੀਓ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਕ ਜਾਨੇ ਦਾਨੇ ਭਰਪੂਰ ਕਰਨੇ ਕਾਲ ਕਣਕ ਕੋ ਦੂਰ ਕਰਨੇ ਦੁੱਖਾਂ ਕਲੇਸਾਂ ਐਸਾ ਕਰੋ ਕਿਰਪਾ ਜੀ ਆਪਣੇ ਪੁੱਤਰ ਕੁਨਾਮੇ ਬਖਸ਼ ਕਰਕੇ ਸਭ ਨੂੰ ਨਿਹਾਲ ਨਿਹਾਲ ਕਰੋ ਜੀ ਜੋ ਜੀ ਆਦਿ ਕਰਾਵੇ ਸਵਰਾਜ ਜਾਵੇ ਕਲਾਵੇ ਗੁਰੂ ਜੀ ਕੀ ਵਰਤਾ ਹੈ ਸੁੱਖ ਹੋਵੇ ਨਾਮ ਪਤਾਵੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਇ ਵਧਾਉਣ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਹਰਾਇਆ ਗਿਆ ਭਈਆ ਕਾਲ ਬਚੁ ਹੈ ਕੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆ ਕੀ ਰਹੇ ਨਾ ਕੋਏ ਕੁਆਰ ਹੋਏ ਸਭ ਨੇਗੇ ਬਚੇ ਸਰਣ ਜੋ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਕਿ ਅਸੀਂ ਇਸ ਅਸਹਿ
ਵਿਛੋੜੇ ਦੇ ਵਿੱਚੋਂ ਨਿਕਲ ਕੇ ਫਿਰ ਤੁਹਾਡੀ ਸੇਵਾ, ਇਲਾਕੇ ਦੀ ਸੇਵਾ ਔਰ ਸਮੁੱਚੇ ਸਮਾਜ ਦੀ ਸੇਵਾ ਕਰ ਸਕਾਂਗੇ। ਅੱਜ ਸਾਡੇ ਦਰਮਿਆਨ ਬਹੁਤ ਸਤਿਕਾਰਯੋਗ ਸਲਕੇ ਦੇ MLA ਸ੍ਰੀ ਸੁਨੀਲ ਦੱਤੀ ਜੀ, ਜਿਹੜੇ ਮੇਰੇ ਪਰਿਵਾਰ ਦੇ ਮੈਂਬਰ ਨੇ, ਮੇਰੇ ਭਰਾ ਨੇ, ਉਹਨਾਂ ਦੇ ਨਾਲ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨੇ ਔਰ ਸਾਡੇ ਸਾਰਿਆਂ ਦੇ ਵੱਡੇ ਨੇ, ਭਿਸ਼ਮ ਪਤਾਮਾ ਨੇ ਔਰ ਮੇਰੇ ਵੱਡੇ ਭਾਈ ਸਾਹਿਬ ਸਾਹਿਬ ਕਾਲ ਸਿੰਘ ਸੰਧੂ ਸਾਹਿਬ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਵੰਡਾਇਆ। ਸਰ ਜਗਦੀਪ ਸਿੰਘ ਜੀ ਬਡਾਲਾ ਸਾਹਿਬ, ਸਰ ਇੰਦਰਜੀਤ ਸਿੰਘ ਜੀ ਬਾਸਰਕੇ ਔਰ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ, ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਅਸ਼ਵਨੀ ਪੱਪੂ ਜੀ ਔਰ ਸਾਡੇ ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਸ਼੍ਰੀਮਤੀ ਮਮਤਾ ਦੱਤਾ ਜੀ, ਜੋ ਇਸ ਹਲਕੇ ਤੋਂ, ਇਸ ਵਾਰਡ ਤੋਂ ਕੌਂਸਲਰ ਵੀ ਨੇ, ਸਾਡੇ ਬਹੁਤ ਸਾਰੇ ਸਾਥੀ ਕੌਂਸਲਰ, ਸੋਨੂੰ ਦੱਤਾ ਜੀ, ਅਨੇਕ ਸਿੰਘ ਜੀ, ਰਿਤੇਸ਼ ਸ਼ਰਮਾ ਜੀ, ਰਿੰਕਾ ਜੀ, ਰਮਨ ਬਖਸ਼ੀ ਜੀ, ਸੀਨੀਅਰ ਡਿਪਟੀ ਮੇਅਰ ਸਾਹਿਬ, ਕੁੱਕੂ ਸ਼ਰਮਾ ਜੀ, ਨੀਤੂ ਸ਼ਰਮਾ ਜੀ, ਜੋਗਿੰਦਰਪਾਲ ਢੇਂਗਰਾ ਜੀ ਔਰ ਸਾਡੇ ਸੀਵਰੇਜ ਬੋਰਡ ਦੇ ਚੀਫ ਕੁਲਦੀਪ ਸਿੰਘ ਨਾਗਲਾ ਜੀ, ਹੋਰ ਵੀ ਬਹੁਤ ਮਹਾਨ ਸ਼ਖਸੀਅਤਾਂ, ਨਰਿੰਦਰ ਸੰਗੂ ਜੀ, ਸਾਡੇ ਸ਼ੋਭ ਭੁੱਲਰ ਜੀ, ਸਰਬਜੀਤ ਸਿੰਘ ਭੁੱਲਰ ਜੀ, ਹਰਦਿਆਲ ਸਿੰਘ ਭੁੱਲਰ ਜੀ ਔਰ ਸਾਡੇ ਗੁਰਦੁਆਰਾ ਹਰਿਹਰ ਸਾਹਿਬ ਦੇ ਪ੍ਰਧਾਨ ਔਰ ਮੇਰੇ ਵੀਰ ਜਗਦੀਪ ਸਿੰਘ ਬਡਾਲਾ ਸਾਹਿਬ, ਇਹ ਸਾਰੀਆਂ ਸ਼ਖਸੀਅਤਾਂ, ਸੁਖਵਿੰਦਰ ਸਿੰਘ ਪੰਨੂ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਨੇ ਪੰਜਾਬ ਦੇ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ, ਸੂਬੇਦਾਰ ਸਾਹਿਬ ਬਲਜੀਤ ਸਿੰਘ ਬਰਾੜ ਸਾਹਿਬ, ਮਾਸਟਰ ਲਖਵੀਰ ਜੀ, ਰਵਿੰਦਰ ਜੀ, ਸਰਵਣ ਗਿੱਲ ਜੀ, ਸਾਰੇ ਮੇਰੇ ਸਤਿਕਾਰਯੋਗ ਨੇ, ਮੈਂ ਨਾਮ ਲੈਂਦਾ ਲੈਂਦਾ ਕਿਤੇ ਨਾ ਕਿਤੇ ਗਲਤੀ ਕਰ ਜਾਵਾਂਗਾ, ਪਰਮਜੀਤ ਸਿੰਘ ਜੀ ਮਾਝਾ ਵਾਲੇ ਔਰ ਸਾਡੇ ਪੱਪੂ ਮਹਾਜਨ ਜੀ BJP ਤੋਂ, ਸੁਭਾਸ਼ ਪੱਪੂ ਜੀ, ਬਹੁਤ ਸਤਿਕਾਰਤ ਹਸਤੀਆਂ ਆਈਆਂ ਨੇ, ਮੈਂ ਸਾਰਿਆਂ ਦਾ ਨਾਮ, ਅਗਰ ਕੋਈ ਰਹਿ ਜਾਂਦਾ ਤਾਂ ਫਿਰ ਕਿੰਨੀ ਮੁਸ਼ਕਲ ਆਉਣੀ ਹੈ, ਮੈਂ ਪਰਿਵਾਰ ਵੱਲੋਂ, ਕਿਉਂਕਿ ਸਾਡੇ ਵੀਰ ਭੁੱਲਰ ਸਾਹਿਬ ਆਏ ਨੇ, ਮੈਂ ਉਹਨਾਂ ਨੂੰ ਵੀ ਜੀਆਂ ਕਹਿਣਾ, ਪਰਿਵਾਰ ਵੱਲੋਂ ਔਰ ਸਾਡੇ ਕਾਂਗਰਸ ਪਾਰਟੀ ਵੱਲੋਂ ਸ਼੍ਰੀ ਸੁਨੀਲ ਦੱਤੀ ਜੀ MLA ਸਾਹਿਬ ਆਈਆਂ ਸੰਗਤਾਂ ਦਾ ਧੰਨਵਾਦ ਵੀ ਕਰਨਗੇ ਔਰ ਤੁਹਾਡਾ ਆਸ਼ੀਰਵਾਦ ਵੀ ਲੈਣਗੇ। ਮੈਂ ਬੇਨਤੀ ਕਰਾਂਗਾ ਆਪਣੇ ਹਲਕੇ ਦੇ ਮਾਨਯੋਗ MLA ਸ਼੍ਰੀ ਸੁਨੀਲ ਦੱਤੀ ਜੀ, ਉਹ ਆਉਣ ਔਰ ਤੁਹਾਡਾ ਧੰਨਵਾਦ ਕਰਨ। ਸ਼੍ਰੀ ਸੁਨੀਲ ਦੱਤੀ ਵਾਹਿਗੁਰੂ ਦਾ ਖਾਲਸਾ ਸ਼੍ਰੀ ਵਾਹਿਗੁਰੂ। ਅੱਜ ਬੜੀ ਦੁੱਖ ਦੀ ਕੜੀ ਹੈ, ਇਸ ਕਰਕੇ ਆ ਕਿ ਸਾਡੇ ਪਰਿਵਾਰ ਵਿੱਚੋਂ ਸਾਡੀ ਮਾਂ ਦਾ ਜਾਣਾ ਇੱਕਦਮ ਸਦਮਾ ਸਾਡੇ ਪਰਿਵਾਰ ਦਾ। ਮਾਂ ਦੇ ਵੱਲੋਂ ਹੁਕਮ ਹੋਇਆ ਜ਼ਿਲ੍ਹਾ ਪ੍ਰਧਾਨ ਜੋਗ ਕਿਸ਼ੋਰ ਸ਼ਰਮਾ ਜੀ ਵੱਲੋਂ ਕਿ ਸਾਰਿਆਂ ਦਾ ਧੰਨਵਾਦ ਵੀ ਕਰਾਂ। ਮਾਂ ਦਾ ਸ਼ਬਦ ਹੀ ਇੱਕ ਬੜਾ ਵੱਡਾ ਅਨੰਤ ਅਤੇ ਤ੍ਰਿਪਤੀ, ਜਦੋਂ ਮਾਂ ਬੋਲਦੇ ਹਾਸਲ ਹੁੰਦੀ ਹੈ ਇਨਸਾਨ ਨੂੰ। ਜਨਮੀ ਆ ਮਾਂ ਤੋਂ ਹੀ ਸਾਰੇ ਰਿਸ਼ਤੇ, ਭੈਣ ਭਰਾਵਾਂ ਦੇ ਦਾਦੀ ਦਾਦੇ ਜਿੰਨੇ ਰਿਸ਼ਤੇ ਆ ਮਾਂ ਤੋਂ ਹੀ ਜੁੜੇ ਨੇ। ਔਰ ਮਾਂ ਦੇ ਬਾਰੇ ਸ਼ਬਦਾਂ ਰਾਹੀਂ ਕੋਈ ਬਿਆਨ ਨਹੀਂ ਕਰ ਸਕਦਾ। ਜੇ ਰੱਬ ਦੇ ਦਰਸ਼ਨ ਨਹੀਂ ਦਿੱਤੇ ਤਾਂ ਮਾਂ ਦੇ ਕਰਦੇ। ਕਿਸੇ ਨੇ ਕਿਹਾ ਕਿ ਮੈਂ ਜ਼ਿਆਦਾ ਨਹੀਂ ਬੋਲਣਾ, ਗਰਮੀ ਬਹੁਤ ਹੈ, ਟਾਈਮ ਹੋ ਚੁੱਕਿਆ, ਕਿ ਮੈਂ ਅੱਜ ਫੁਰਸਤ ਵਿੱਚ ਹਾਂ ਔਰ ਕੱਲ੍ਹ ਦਾ ਹਰ ਕੋਨਾ ਮੈਂ ਛਾਣ ਰਿਹਾ ਕਿ ਇਹ ਮਾਂ ਬਾਪ ਸਾਡੇ
ਸਾਡੇ ਦੁੱਖ ਦਰਦ ਗਮ ਕਿੱਥੇ ਛੁਪਾ ਕੇ ਰੱਖਦੇ ਸਨ ਸਾਡੇ ਬੱਚਿਆਂ ਨੂੰ ਪਰਿਵਾਰ ਨੂੰ ਅਹਿਸਾਸ ਹੀ ਨਹੀਂ ਹੁੰਦੇ ਨਾ ਕਿਸੇ ਦੁੱਖ ਦੇ ਕਾਰਨ ਪਰ ਸਾਰੇ ਕੁਟੁੰਬ ਦਾ ਸੁੱਖ ਮੰਗਣਾ ਘਰ ਬੈਠਿਆਂ ਇੱਕ ਰਚਨਾ ਕਰਦੀ ਸਾਰੇ ਕੁਟੁੰਬ ਦੀ ਬੱਚਾ ਘਰ ਨਹੀਂ ਆਇਆ ਪਰਿਵਾਰ ਦਾ ਕੋਈ ਜੀ ਘਰ ਨਹੀਂ ਆਇਆ ਇੱਕ ਮਾਂ ਵਾਹੀ ਦੇ ਜਿਹੜਾ ਇੱਕ ਜਾ ਸਕਦਾ ਔਰ ਮੈਨੂੰ ਇਹ ਵੀ ਕਹਿਣ 'ਚ ਕੋਈ ਝਿਜਕ ਨਹੀਂ ਕਿ ਨਰਿੰਦਰ ਸਿੰਘ ਤੋਂ ਮੇਰਾ ਵਾਕਈ ਭਰਾ ਹੈ ਕੋਈ ਫਰਕ ਨਹੀਂ ਆ ਮੇਰਾ ਅਤੇ ਨਰਿੰਦਰ ਸਿੰਘ ਤੋਂ ਉਹਨਾਂ ਦਾ ਬਹੁਤ ਪਿਆਰ ਹੈ ਸਾਡਾ ਬੜੀ ਮਿਹਨਤ ਕੀਤੀ ਹੈ ਨਰਿੰਦਰ ਜੀ ਬੜੀ ਦੇਰ ਤੋਂ ਪਾਰਟੀ ਨਾਲ ਜੁੜ ਕੇ ਇੱਕ ਅੱਛਾ ਮੁਕਾਮ ਹਾਸਲ ਕੀਤਾ ਅੰਮ੍ਰਿਤਸਰ 'ਚ ਹੀ ਸਾਰੇ ਪੰਜਾਬ ਦੇ ਵਿੱਚ ਯੂਥ ਕਾਂਗਰਸ ਤੋਂ ਲੱਗੇ ਨੇ ਸਾਡੇ ਤੋਂ ਪਹਿਲਾਂ ਔਰ ਹਕੂਮਤਾਂ ਤਾਕਤਾਂ ਨੂੰ ਪਰੇ ਕਰਕੇ ਵੀ ਇਹ ਪਿਆਰ ਦਿਵਾਉਣਾ ਜਾਣਦੇ ਨੇ ਅੱਛੀ ਤਰ੍ਹਾਂ ਜਾਣਦੇ ਨੇ ਪਿਆਰ ਦਿਵਾ ਕਿਰਦਾਰ ਵਾਲਾ ਬੰਦਾ ਅੱਛੇ ਕਿਰਦਾਰ ਵਾਲਾ ਇੱਕ ਇਨਸਾਨ ਇਹ ਸਾਰੇ ਗੁਣ ਪ੍ਰਾਪਤੀ ਸਾਰੇ ਮਾਂ ਬਾਪ ਉਸ ਮਾਂ ਜਿਹਨੇ ਜਨਮ ਦਿੱਤਾ ਸਲਾਮ ਕਰਦੇ ਨੇ ਕਿ ਸਾਡਾ ਭਰਾ ਇੱਕ ਅੱਛਾ ਨਾਗਰਿਕ ਹੋਣ ਦੇ ਨਾਲ ਨਾਲ ਸਮਾਜ ਸੇਵਾ ਦੇ ਵਿੱਚ ਪਾਰਟੀ ਲਈ ਹਰ ਜਗ੍ਹਾ ਮੋਢੇ ਨਾਲ ਮੋਢਾ ਜੋੜ ਕੇ ਹਰੇਕ ਇਨਸਾਨ ਨਾਲ ਚੱਲਣ ਵਾਲੇ ਦੋਸਤ ਪਿਆਰ ਬਣਾ ਰਿਹਾ ਸੋ ਮੈਂ ਅੱਜ ਇੱਥੇ ਨਮਸਕਾਰ ਕਰਦਾ ਆਪਣੀ ਮਾਂ ਨੂੰ ਚਲੇ ਗਏ ਨੇ ਇੱਕਦਮ ਅਚਾਨਕ ਕੱਲ੍ਹ ਮੈਂ ਕਰ ਗਿਆ ਸੀ ਬੈਠੇ ਅਤੇ ਗੱਲ ਕਰ ਰਹੀ ਸੀ ਕਿ ਜਦੋਂ ਕਿਤੇ ਤੁਮ ਸਾਹਿਬ ਨੇ ਨਹੀਂ ਆਉਣਾ ਅਤੇ 11 ਦੋਸਤਾਂ ਨੂੰ ਫੋਨ ਕਰਵਾ ਕੇ ਕਿ ਕਦੋਂ ਆਉਣਾ ਪੁੱਛੋ ਫਿਕਰ ਹੁੰਦਾ ਮੈਂ ਗੱਲ ਕਰਦਾ ਸੀ ਤੁਮ ਸਾਹਿਬ ਹੋ ਗਏ ਨੇ ਅਤੇ ਇਹ ਵੀ ਕਹਿਣਾ ਕਿ ਮਾਂ ਨਹੀਂ ਪੁੱਛ ਰਹੀ ਹੈ ਉਹ ਤਾਂ ਪਾਣਾ ਜੀ ਮਦਦ ਲਿਖਾਏ ਮੰਡਲ ਨੇ ਨਿਸ਼ਚਿਤ ਹੈ ਸਭ ਨੂੰ ਚਲੇ ਜਾਣਾ ਇਨਸਾਨ ਨੇ ਇੱਕ ਦਿਨ ਛੱਡ ਕੇ ਚਲੇ ਜਾਣਾ ਸਭ ਉਹਦੀ ਰਚਨਾ ਉਹਦੀ ਅਮਾਨਤ ਆ ਉਹਨੇ ਇੱਕ ਦਿਨ ਲੈ ਜਾਣਾ ਸੋ ਅੱਜ ਤੋਂ ਫਿਰ ਸਾਰਿਆਂ ਨੂੰ ਇਸ ਕਰਕੇ ਆ ਕਿ ਅੱਛਾ ਪਰਿਵਾਰ ਹੈ ਸਾਰਿਆਂ ਦਾ ਅਚਾਨਕ ਚਲੇ ਜਾਣਾ ਦੁੱਖ ਪੁੱਛਿਆ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਦੋਸਤਾਂ ਨੂੰ ਰਿਸ਼ਤੇਦਾਰਾਂ ਨੂੰ ਕਹਿਣ ਦਾ ਪਰਮਾਤਮਾ ਜਗਰ ਦਾਸ ਜੀ ਵਿਛੜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ ਪਰ ਸਾਨੂੰ ਪਰਿਵਾਰ ਨੂੰ ਸਾਰਿਆਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਣ ਮੈਂ ਆਪਣੇ ਵੱਲੋਂ ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਸੁਨੀਲ ਜੱਟ ਜੀ ਵੱਲੋਂ ਵੀ ਇਸ ਸ਼ੋਕ ਦੀ ਘੜੀ ਵਿੱਚ ਉਹਨਾਂ ਦੀ ਹਾਜ਼ਰੀ ਲਗਾਉਣਾ ਹੈ ਔਰ ਖਾਸ ਤੌਰ 'ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਮੋਹ ਸ਼ਰਮਾ ਜੀ ਮਮਤਾ ਦੱਤਾ ਜੀ ਬੈਠੇ ਨੇ ਔਰ ਸਾਰਾ ਪਰਿਵਾਰ ਹੈ ਸਾਡਾ ਸਾਰਿਆਂ ਦਾ ਇੱਕ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋ ਕੇ ਦੁੱਖ ਘਟਦਾ ਜੀ ਔਰ ਅਸ਼ਵਨੀ ਕਪੂਰ ਜੀ ਬੈਠਾ ਕਰਤਾ ਨਾਲ ਲੈ ਕੇ ਚਲੇ ਜਾਂਦੇ ਨੇ ਇਹ ਦੁੱਖ ਵੰਡਿਆ ਦੁੱਖ ਘਟਦਾ ਹੈ ਖੁਸ਼ੀ ਵੰਡਿਆ ਖੁਸ਼ੀ ਬਹੁਤ ਵੱਧਦੀ ਹੈ ਤੁਸੀਂ ਸਾਰੇ ਸ਼ਾਮਿਲ ਹੋਏ ਕਰੀ ਹੋਏ ਔਰ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਸ਼ੁਰੂਆਤ ਜੀ ਸਾਥੀ ਗੁਰਿੰਦਰ ਸਾਹਿਬ ਜੀ ਰੇਖੋ ਜੀ ਔਰ ਸਾਡੇ ਚੌਹਾਨ ਸਾਹਿਬ ਪੰਕਜ ਜੀ ਹਰੀਦੇਵ ਸ਼ਰਮਾ ਜੀ ਸਾਡੇ ਚੇਅਰਮੈਨ ਸਾਹਿਬ ਗੁਰਦੇਵ ਸ਼ਰਮਾ ਜੀ ਮੈਂ ਮਾਫ਼ੀ ਮੰਗ ਕੇ ਇਸ ਕਰਕੇ ਜਾ ਰਿਹਾ ਜੀ ਅੱਜ 5 ਵਜੇ ਕੈਪਟਨ ਸਾਹਿਬ ਨਾਲ ਮੀਟਿੰਗ ਹੈ ਸਾਰੇ ਆਉਂਦੇ ਕੱਲ੍ਹ ਤੋਂ ਸੈਸ਼ਨ ਸ਼ੁਰੂ ਹੋ ਅਤੇ ਮੈਂ ਉੱਥੋਂ ਹੀ ਪਹੁੰਚਣਾ ਜੀ ਇਸ ਕਰਕੇ ਮੈਂ ਤੁਹਾਡੇ ਤੋਂ ਮਾਫ਼ੀ ਮੰਗਦਾ ਜੀ ਬਹੁਤ ਬਹੁਤ ਧੰਨਵਾਦ ਮੇਰੇ ਭਰਾ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਬੋਵੀ ਜੀ ਸਾਡੇ ਆਏ ਨੇ ਮੇਘਾ ਦਾ ਜੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੈਪਟਨ ਮਾਨ ਮਾੜੀ ਜੀ ਸਾਰਿਆਂ ਦਾ ਮੇਰੀਆਂ ਮਾਤਾਵਾਂ ਭੈਣਾਂ